की ना है तेरा? अमजद हुसैन। अमजद की वाक्य होया? दो भरावां नूं मारता तू कतल करता? सुबह दे टाइम ना छोटा उन्हां दा बच्चा मैनूं कहिंदा, मैं अंदर जांदा सी ते दूसरे ना दोस्तां नूं कहिंदा कि है ना इन्ने साडे दो कबूतर चुक ले ने। अच्छा। ते मैं क्या कर, मैं चुकन ही चला गया वहां, किथे दो की ते वी की, अगर मैं चुकने ही ते मैं बाकी नहीं चुक सकता सी। मैं गल बता, फिर भी अगर तुहानूं किसी ने देखिया या शक शुबा या किसी ने देखिया या कोई, तो मेरे को तुसीं लै सकदे हो। ऐ किन्ने कहा तैनूं? ऐ उहदे जिहड़ा वड्डा जवेद कतल होया उहदे छोटे बेटे ने कहा। उहदे बेटे ने कहा कि तू कबूतर चुक ले। चुक ले। अच्छा, फिर तो किन्नी साल दा बच्चा? ओए मेरे भाई दी उम्र दा ही। दरवाजे के जाके खड़ा हो गया। अच्छा। नाल ही उन्हां दा कैरी डब्बा खड़ा है, दूसरे जा कहिंदा कि यार अपने कैरी डब्बे दे ना स्टिकर पुट रहा। मैं उन्हें कहा, मैं यार बच्चा थोड़ी है जिहड़ा मैं तुहाडे कैरी डब्बे दे स्टिकर पुटांगा। इन्नी देर च उन्हां गाली गलोच करन लग पिया अंदर जाके, ते मैं मैनूं गुस्सा आया थोड़ा जिहा, ते मैं दरवाजे तक उन्हां चला, मैं यार तू अंदर क्यों गालां कट रहा, बाहर निकल के गालां कट। नशा दे वजह तो मैं चला गया, वापसी ना अदारे वाले ना कल का टाइम अगले दिन का दे दिया। वापस आया मैं बाट चौक, मैं छोटे भाई को रिक्शा फड़िया, मैं यार तुसीं घर जाओ, तो मैं काम ते चला जाना। तो मैं अली रिक्शा लैके थोड़ा पिछे आया, सवारी की वजह तो देखदा कोई सवारी, तो उन्होंने ना कोई मुंडे कट्ठे किए हुए थे, तो उन्होंने मैंने इशारा किया तो मैं चला गया। फोन किया सलमान नूं, छोटे मुंडे नूं जिने लड़ाई शुरू की थी, उस टाइम की नाम है बच्चे दा? अदील। अच्छा। जवेद दा पुत्तर? हां जी, जवेद दा पुत्तर। अच्छा। उन्हें उस तो बाद मेरे वालदा आ गए ने, इन्हां दी वजह तो ना लड़ाई नहीं की है। अम्मी मैंने कहंदे हां जी की कह रहे, मैं कुछ नहीं कह रहे, बस पुछ दस रहे, मैं कोई गल नहीं, तुसीं घर चले गए। अच्छा। तो उस तरह ही घर चले गए, तो मैं काम ते चला गया। मैं कोई दो तीन घंटे रिक्शा चलाया, चलाने तो बाद मैं वापस आया बाट चौक, ते मैं देखा कि अबू ना छुट्टी का टाइम से, अबू दी ना लत का मसला, डॉक्टर ने पट्ठे टीका लाया, चलना इहदे लई मुश्किल है, घर चल के नहीं जा सकते किसी नूं, मोटरसाइकिल वगैरह। तो मैं क्या, चलो मैं जा रहा, मैं अबू जाना है तुसीं घर? कहिंदे हां जी जाना है। मैं वो नाल बिठाया ते मैं घर चला गया। नहीं है मुंडे ने जदों तैनूं बुलाया उस तो बाद? हाँ जी। अच्छा। मैं काम से चला गया, वापस आया वहां, तो उस तो बाद साढ़े को पांच का टाइम से। हाँ। तो मैं अबू नूं छुट्टी हुई तो मैं नाल लैके घर चला गया, घर कोई नहीं, सिस्टर मेरी सी, तो वाल साहब नूं मैं लैके घर गया, तो उस तरह मेरा एक दोस्त मिलिया, तो मैं उन थोड़ा ना परे गली के कोने से चला गया। उन्हें इन्नी देर च ना उनका वाल साहब आए ने, आके ना अबू नूं लामा लैके आए ने। अच्छा। तो मैं कहा यार लामा लैके आए, मैं नहीं आया है, मैं वो निकले ने, तो मैं दो मिनट बाद मैं घर चला गया। अच्छा। तो इन्नी देर च ना दरवाजा खड़किया, तो मैं दरवाजा खोलिया जाके, तो इन्होंने बच्चे कह रहे फड़ लैन फड़ लैन, मैं उन जी ना कुंडी लाई तो अंदर चला गया। तो मैं जा गया, मैं कहा अबू जी ना बाल लड़ाई का प्रोग्राम बना रहे ने, तो मैं कुंडी ला के अंदर आ गया। किन्ने बंदे सी? उस टाइम नहीं, उस टाइम सिर्फ उन्होंने बच्चा, तो बच्चे से बाहर, तो उन्होंने मुंडा ही छोटा। अच्छा। इस गल में कोई अबू कहते, अच्छा मैं जाके ना देखदा, मैं समझाना उन्होंने। अबू की लत का मसला, इन्होंने कोई दरवाजे अगर जाते कोई दो चार पांच मिनट लग गए होंगे, तो हाली दरवाजे को कुंडी से पहुंचे ने, तो उन्होंने एक दम डंडिया इट्टा नाल दरवाजा कुटिया। अच्छा। अबू ने कुंडी खोल दी है, जिस तरह ही इन्हें कुंडी खोली, उन्होंने डंडिया नाल अबू कुटना शुरू कर दिया। अबू ने डंडा मारिया मत्थे दे विच, तो अबू का सिर पाड़ गया, तो खून निकलना शुरू हो गया। अच्छा। तो उस तरह मैं बाहर आया, तो किचन च कितने टांके लगे अबू? टांके नहीं लगे, वो वक्ती तौर उन्होंने ब्लीडिंग हुई काफी, कपड़े सारे खून दे भरे जे पहले दिन दे। अच्छा। टांके नहीं लगे। अच्छा, ते ओ गुस्से दे विच बस ओ अंदर दाखिल हो गए ने, तो मेरे हाथ छुरी लग, मैं नहीं सी कोई ऐसा इरादा कतल नहीं सी, कोई कुछ नहीं सी, तो उन्होंने मैनूं मारना शुरू कर, छुरी किचन च पई हुई सी, छुरी ना सब्जी कटण वाली नहीं, दूसरी छुरी वड्डी सी, ओ ना सब्जी वाली छुरी टुट गई सी, ते नाले ईद दी कुर्बानी गोश्त गूश ली उन्हें कढ़ी सी घर दिया। अच्छा। ओ छुरी मेरे हाथ लग गई, ते ओ मैनूं ना मारदे मारदे ना बाहर लै दे दरवाजे तक, छुरी फड़ी है? हाँ, छुरी फड़ी है। अच्छा। ते ओ मैं अलबत्ता फिर भी जी गुस्सा आया, ते मैं ना छुरी तो साइड ते ही रखी, कुट खांदा रहा डंडियां दे नाल। अच्छा। ते ओ फिर मैनूं जो गुस्सा आया, ते मैं ना टेढ़ियां छुरियां मारियां ने एक दो। अच्छा। ओ फिर भी नहीं मेरे तो हटे। टेढ़ियां की मतलब? मैं समझ गया नहीं, तिरछी छुरी मारी है, सीधी नहीं मारी है। अच्छा, तिरछी ना की हुंदा है?
ਕੋਈ ਜ਼ਖਮ ਕੱਟ ਲੱਗ ਜਾਏ ਹਲਕਾ ਜਿਹਾ ਕੱਟ ਲੱਗ ਜਾਏ ਡਰ ਜਾਣਾ ਹਾਂ ਅੱਛਾ ਫਿਰ ਉਸ ਤੋਂ ਉਹ ਮੈਂ ਐਸੇ ਰਾਦੇ ਲੇਕਿਨ ਉਹ ਨਹੀਂ ਮਿਲ ਰਹੇ ਬਾਅਦ ਆਏ ਉਹਨਾਂ ਮੈਂ ਇਕੱਲਾ ਸੀ ਉਹ ਸਾਰੇ ਭਰਾ 10-12 ਜਣੇ ਹੈਗੇ ਸੀ ਉਹਨਾਂ ਦਾ ਪਿਓ ਸੀ ਉਹਨਾਂ ਭਰਾ ਸੀ ਉਹਨਾਂ ਦੇ ਬੱਚੇ ਸੀ ਵੱਡੇ ਉਹਦਾ ਉਹ ਜਿਹੜਾ ਹੈਗਾ ਸੀ ਉਹ ਗੇਮਾਂ ਵਾਲਾ ਉਹਦਾ ਸਾਲਾ ਉਹ ਸੀ ਨਾਲ ਇੱਕ ਦੋ ਮੁੰਡੇ ਸੀ ਉਹ 10-12 ਜਣੇ ਆਏ ਮੈਂ ਇਕੱਲਾ ਹੈਗਾ ਸੀ ਤੇ ਮੈਂ ਉਹਨਾਂ ਨੂੰ ਡਰਾਉਣ ਲਈ ਮਾਰਿਆ ਵੀ ਹੈ ਲੇਕਿਨ ਉਹ ਨਹੀਂ ਹਟੇ ਉਹ ਮੈਨੂੰ ਮਾਰਦੇ ਰਹੇ ਨੇ ਫਿਰ ਮੈਨੂੰ ਗੁੱਸੇ ਦੇ ਵਿੱਚ ਬਸ ਸਮਝ ਨਹੀਂ ਲੱਗੀ ਇੱਕ ਦਿਮਾਗ ਤੇ ਕਿੱਥੇ ਮਾਰਿਆ ਉਹਨਾਂ ਨੇ ਤੈਨੂੰ ਕਿੰਨਾ ਕੁ ਮਾਰਿਆ ਕਿੰਨੀ ਦੇਰ ਮਾਰਦੇ ਰਹੇ ਤੈਨੂੰ ਤੋ 2-4 ਮਿੰਟ ਮੈਨੂੰ ਮਾਰਦੇ ਕਿੱਥੇ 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 ਵੱਜੀਆਂ ਸੱਟਾਂ ਬਸ ਉਹ ਡੰਡੇ ਮਾਰਦੇ ਰਹੇ ਬਾਜ਼ੂ ਤੇ ਆ ਕਮਰ ਚ ਨਿਸ਼ਾਨ ਹੈਗਾ ਕੋਈ ਨਿਸ਼ਾਨ ਨਹੀਂ ਹੈ ਬਾਜ਼ੂ ਤੇ ਆ ਸੱਟ ਜ਼ਰੂਰ ਹੈ ਕਿੱਥੇ ਹੈਗਾ ਵੀ ਇਹ ਜ਼ਖਮ ਹੋਇਆ ਸੀ ਅੱਗੇ ਨੂੰ ਕਾਫੀ ਕਿਹੜਾ ਹੈ ਹਲਕਾ ਜਿਹਾ ਜਿਹੜਾ ਇਹ ਗਹਿਰਾ ਸੀ ਕਾਫੀ ਇਹ ਤੇ ਇੰਜ ਲੱਗ ਰਿਹਾ ਦਾਣਾ ਨਿਕਲਿਆ ਤੇਰੇ ਦਾਣਾ ਨਹੀਂ ਇਹ ਜ਼ਖਮ ਕੋਈ ਲੱਗ ਕੋਈ ਚੀਜ਼ ਵੱਜੀ ਹੈ ਨਾ ਕੀ ਸੀ ਉਹਨਾਂ ਦੇ ਹੱਥ ਡੰਡੇ ਦਾ ਤੇ ਜ਼ਖਮ ਨਹੀਂ ਲੱਗਦਾ ਡੰਡੇ ਦਾ ਨਹੀਂ ਕੋਈ ਹੋਰ ਅਜਾ ਫਿਰ ਹੋਰ ਤਨ ਕੁੱਟਿਆ ਲੇਕਿਨ ਨਿਸ਼ਾਨ ਨਹੀਂ ਪਿਆ ਅੱਬੂ ਦਾ ਵੀ ਸਿਰ ਪਾਟਾ ਲੇਕਿਨ ਟਾਂਕੇ ਨਹੀਂ ਲੱਗੇ ਅਜਾ ਫਿਰ ਅੱਗੇ ਉਹ ਬਸ ਉਸ ਤੋਂ ਬਾਅਦ ਨਹੀਂ ਬਾਹਰ ਗੁੱਸੇ ਦੇ ਵਿੱਚ ਮੇਰੇ ਕੋਲ ਚੱਲ ਗਈ ਛੁਰੀ ਉਹ ਸਿੱਧੀ ਵੱਜ ਗਈ ਬਸ ਉਹ ਕਹਿੰਦੀ ਚੱਲੀ ਛੁਰੀ ਕਹਿੰਜ ਮਾਰੀ ਕਿਹਨ ਮਾਰੀ ਪਹਿਲੇ ਉਹ ਜਵੇਦ ਨੂੰ ਵੱਜੀ ਵੱਡੇ ਨੂੰ ਕਿੱਥੇ ਫਿਰ ਵੀ ਨਹੀਂ ਕਿਧਰ ਬਾਅਦ ਫਿਰ ਵੀ ਉੱਡ ਉੱਡ ਕੇ ਮੇਰੇ ਗੱਲ ਫਿਰ ਪਏ ਛੁਰੀ ਵੱਜੀ ਅੱਛਾ ਫਿਰ ਮਾਰੀ ਛੁਰੀ ਨਹੀਂ ਜਵੇਦ ਨੂੰ ਨਹੀਂ ਮਾਰੀ ਫਿਰ ਉਹ ਦੂਸਰੇ ਨੂੰ ਵੱਜੀ ਹੈ ਕਿਹੜੇ ਨੂੰ ਛੋਟੇ ਸਲਮਾਨ ਨੂੰ ਅੱਛਾ ਉਹਨੂੰ ਕਿੱਥੇ ਮਾਰੀ ਉਹਦੇ ਵੀ ਇੱਥੇ ਕਰਕੇ ਵੱਖੀ ਦੇ ਕੋਲ ਕਰਕੇ ਵੱਜੀ ਸੀ ਉਹਨੂੰ ਵੀ ਜ਼ੋਰ ਦੀ ਮਾਰੀ ਹਾਂ ਉਹਨੂੰ ਥੋੜੀ ਛੁਰੀ ਵੱਜੀ ਬਾਕੀ ਪਤਾ ਨਹੀਂ ਅਲਬਤਾ ਨਹੀਂ ਸਮਝ ਉਸ ਟਾਈਮ ਇਨਸਾਨ ਨੂੰ ਲੱਗਦਾ ਹਾਂ ਬਸ ਉਹਨੇ ਵੀ ਮਾਰੀ ਹਾਂਜੀ ਦੋ ਛੁਰੀਆਂ ਮਾਰੀਆਂ ਹਾਂਜੀ ਤੇ ਤੀਸਰੇ ਬੰਦੇ ਨੂੰ ਵੀ ਜ਼ਖਮੀ ਕੀਤਾ ਕਿਉਂ ਉਹਦੇ ਬਾਜ਼ੂ ਤੇ ਉਹ ਕੱਟ ਹੀ ਜਿਹੜਾ ਲੱਗਿਆ ਪਹਿਲੇ ਸ਼ੁਰੂ ਤੇ ਜਿਹੜਾ ਕੱਟ ਲਾਇਆ ਉਹ ਕੱਟ ਹੀ ਲੱਗਿਆ ਬਸ ਅੱਛਾ ਫੇਰ ਕੀ ਹੋਇਆ ਫਿਰ ਉਹ ਇਸ ਤਰ੍ਹਾਂ ਉਹਨਾਂ ਬੰਦੇ ਬੁੰਦੇ ਪੈ ਗਏ ਨੇ ਉਹਨਾਂ ਨੇ ਅੰਦਰ ਮੈਨੂੰ ਲੈ ਗਏ ਨੇ ਤੇ ਉਹ ਸਾਹਮਣਾ ਮਲੇਦਾ ਸੀ ਉਹਨੇ ਮੇਰੇ ਕੋਲ ਛੁਰੀ ਫੜੀ ਹੈ ਤੇ ਉਹ ਛੁਰੀ ਉਹਨੂੰ ਦੇ ਕੇ ਫਿਰ ਮੈਂ ਉਹ ਤੋਂ ਫਰਾਰ ਹੋ ਗਿਆ ਮਗਰ ਅੱਛਾ ਫਰਾਰ ਹੋ ਗਿਆ ਉਹ ਦੋਨੋਂ ਭਰਾਵਾਂ ਦਾ ਫਿਰ ਤੈਨੂੰ ਫਰਾਰ ਹੋਇਆ ਕੀ ਪਤਾ ਲੱਗਾ ਕਿਸੇ ਦਾ ਫੋਨ ਆਇਆ ਹਾਂਜੀ ਉਹ ਇੱਕ ਦਾ ਮੈਨੂੰ ਪਤਾ ਲੱਗਿਆ ਕਿ ਉਹ ਮੌਕੇ ਤੇ ਜਵੇਦ ਮਰ ਗਿਆ ਅੱਛਾ ਤੇ ਹਸਪੀਟਲ ਲੈ ਗਏ ਤੇ ਕਿੱਥੇ ਸੀ ਉਸ ਟਾਈਮ ਤੇ ਮੈਂ ਉਸ ਟਾਈਮ ਬਾਗੜੀਆਂ ਚੌਕ ਜਾ ਅੱਛਾ ਬਾਗੜੀਆਂ ਚੌਕ ਜਦੋਂ ਪਤਾ ਲੱਗਾ ਇੱਕ ਮਰ ਗਿਆ ਫਿਰ ਕੀ ਹੋਇਆ ਕੁਝ ਕੀ ਫੀਲਿੰਗ ਕੀ ਸੀ ਤੇਰੀ ਫੀਲਿੰਗ ਇਹ ਸੀ ਕਿ ਇਨਸਾਨ ਦਾ ਇੱਕ ਇਨਸਾਨ ਇਹ ਖੂਨ ਕਰਨਾ ਪੂਰੀ ਇਨਸਾਨੀਅਤ ਦਾ ਕਤਲ ਕਰਨਾ ਹੈ ਤੇ ਬਸ ਉਹ ਗਲਤੀ ਤੇ ਕਰ ਲਈ ਉਹਦਾ ਪਛਤਾਵਾ ਜ਼ਿੰਦਗੀ ਭਰ ਰਹੇਗਾ ਕੀਤਾ ਮੈਂ ਲੇਕਿਨ ਉਹਦੀ ਸਜ਼ਾ ਮੇਰਾ ਭਰਾ ਮੌਕੇ ਤੇ ਮੌਜੂਦ ਨਹੀਂ ਸੀ ਇਹ ਵਾਲਦਾ ਨੂੰ ਲੈ ਕੇ ਗਿਆ ਸੀ ਇਹਨੂੰ ਵੀ ਮਿਲ ਰਹੀ ਹੈ ਮੇਰੇ ਬੁੱਢੇ ਬਾਪ ਨੂੰ ਸਜ਼ਾ ਮਿਲ ਰਹੀ ਹੈ ਇਸ ਤੋਂ ਵੱਡੀ ਕੋਈ ਨਹੀਂ ਹੈ ਇਨਸਾਨੀਅਤ ਦਾ ਇੱਕ ਇਨਸਾਨ ਦਾ ਕਤਲ ਕਰਨਾ ਪੂਰੀ ਇਨਸਾਨੀਅਤ ਦਾ ਕਤਲ ਹੁਣ ਉਹ ਦੋਨੋਂ ਕਤਲ ਹੋ ਗਏ ਮਤਲਬ ਜੈ ਤੈਨੂੰ ਉਹਨੇ ਮਾਰਿਆ ਨਾ ਤੇਰੇ ਜਿਸਮ ਤੇ ਨਿਸ਼ਾਨ ਹੈ ਗੈਰਤ ਦਾ ਮਸਲਾ ਸੀ ਜਿਹੜਾ ਤੂੰ ਉਹਨਾਂ ਨੂੰ ਚਾਕੂਆਂ ਮਾਰ ਕੇ ਦੋ ਭਰਾ ਕਤਲ ਕਰਕੇ ਸਰ ਉਹ ਬਸ ਐਸੇ ਵਾਲਦ ਸਾਹਿਬ ਨੂੰ ਜਦੋਂ ਮਾਰਿਆ ਤੇ ਬਸ ਉਸੇ ਵਜ੍ਹਾ ਤੋਂ ਮੈਨੂੰ ਗੁੱਸਾ ਆ ਗਿਆ ਉਹਨਾਂ ਦੀ ਨਹੀਂ ਤੇ ਐਸਾ ਕੋਈ ਐਸਾ ਲੜਾਈ ਦਾ ਕੋਈ ਕਤਲ ਦਾ ਇਰਾਦਾ ਨਹੀਂ ਸੀ ਕੋਈ ਐਸੇ ਜ਼ਿਹਨ ਨਹੀਂ ਸੀ ਕਿ ਮੈਂ ਤੇ ਕੁੰਡੀ ਲਾ ਕੇ ਅੰਦਰ ਚਲਾ ਗਿਆ ਤੇ ਲੜਾਈ ਖਤਮ ਹੋ ਜਾਵੇ ਅਬਵਾਲ ਸਾਹਿਬ ਨਾ ਵੀ ਅਗਰ ਕੁੰਡੀ ਖੋਲਦੇ ਤੇ ਸ਼ਾਇਦ ਮੈਂ ਨਾ ਹੀ ਕਰਦਾ ਕੁੱਟੀ ਵੀ ਜਾਂਦੇ ਤੇ ਮੈਂ ਨਾ ਨਿਕਲਦਾ ਬਾਹਰ ਬਸ ਉਹ ਵਾਲ ਸਾਹਿਬ ਨੇ ਕੁੰਡੀ ਖੋਲੀ ਹੈ ਤੇ ਅਗਰ ਚਲੋ ਉਹਨਾਂ ਨੇ ਖੋਲੀ ਸੀ ਕੁੰਡੀ ਹੈ ਉਹ ਤੇ ਮਜ਼ਦੂਰ ਆਦਮੀ ਨੇ ਉਹਨਾਂ ਦੀ ਲੱਤ ਦਾ ਮਸਲਾ ਉਹਦੇ ਕੋਲ ਚੱਲਿਆ ਵੀ ਨਹੀਂ ਜਾਂਦਾ ਉਹਨਾਂ ਨੂੰ ਮਾਰਨਾ ਤੇ ਅਗਰ ਲੜਾਈ ਚਲੋ ਬੋਲ ਗਾਲੀ ਗਲੋਚ ਹੋਇਆ ਸੀ ਮੇਰੇ ਨਾਲ ਹੋਇਆ ਸੀ ਮੈਨੂੰ ਮਾਰ ਲੈਂਦੇ ਮੈਂ ਫਿਰ ਵੀ ਬਰਦਾਸ਼ਤ ਹੋ ਜਾਂਦਾ ਇਹਨਾਂ ਨੂੰ ਵਾਲ ਸਾਹਿਬ ਨੂੰ ਮਾਰਿਆ ਜਿੰਦੀ ਵਜ੍ਹਾ ਤੋਂ ਮੇਰੇ ਕੋਲ ਵਕਤੀ ਤੌਰ ਨਹੀਂ ਦਿਮਾਗ ਨੂੰ ਬਰਦਾਸ਼ਤ ਕੀਤਾ ਤੇ ਉਹ ਬਸ ਹੱਥੇ ਛੁਰੀ ਲੱਗ ਗਈ ਤੇ ਉਹ ਚੱਲ ਗਈ ਬਸ ਕੋਈ ਇਰਾਦਾ ਕਤਲ ਨਹੀਂ ਸੀ ਕੋਈ ਜ਼ਿਹਨ ਨਹੀਂ ਸੀ ਜ਼ਿਹਨ ਨਹੀਂ ਸੀ ਨਹੀਂ ਲੇਕਿਨ ਕਰਤਾ ਅੱਛਾ ਨਸ਼ਾ ਕਰਨਾ ਹਾਂਜੀ ਨਸ਼ਾ ਕਿਹੜਾ ਟੀਕੇ ਲਾਉਣਾ ਸੀ ਕਦੋਂ ਤੋਂ ਹੋ ਗਏ 4-5 ਸਾਲ 4-5 ਸਾਲ ਕਿਸ ਵਜ੍ਹਾ ਤੋਂ ਸ਼ੁਰੂ ਕੀਤਾ ਤੁਸੀਂ ਨਸ਼ਾ ਬਸ ਜੀ ਸ਼ਾਦੀ ਸ਼ੁਦਾ ਤੋਂ ਹਾਂਜੀ ਫੈਮਿਲੀ ਦੀ ਵਜ੍ਹਾ ਤੋਂ ਕਾਰ ਲੜਾਈ ਝਗੜੇ ਦੀ ਵਜ੍ਹਾ ਤੋਂ ਬਸ ਬੀਵੀ ਹੈ ਬੀਵੀ ਨੇ ਛੱਡ ਕੇ ਗਈ ਹੋਈ ਹੈ ਉਸੇ ਲੜਾਈ ਝਗੜੇ ਦੀ ਵਜ੍ਹਾ ਤੋਂ ਤੇ ਉਹ ਸ਼ੁਰੂ ਤੋਂ ਜਿਉਂ ਸ਼ਾਦੀ ਹੋਈ ਹੈ ਉਹ ਨਾ ਸ਼ੁਰੂ ਤੋਂ ਪਹਿਲੇ ਦਿਨ ਤੋਂ ਲੜਾਈ ਕਾਰ ਸ਼ਾਦੀ ਕਦੋਂ ਹੋਈ ਸੀ ਤੇਰੀ ਸ਼ਾਦੀ ਨੂੰ ਹੋ ਗਏ ਕੋਈ 4-5 ਸਾਲ ਹੋ ਗਏ 5 ਸਾਲ ਹੋ ਗਏ ਤੇ 5 ਸਾਲ ਪਹਿਲੇ ਹੀ ਤੂੰ ਨਸ਼ਾ ਸ਼ੁਰੂ ਕੀਤਾ ਸ਼ਾਦੀ ਕਰਦੇ ਨਾਲ ਨਸ਼ਾ ਵੀ ਕੀਤਾ ਮੈਂ ਬੀਵੀ ਨੂੰ ਗਿਫਟ ਦਿੱਤਾ ਕਿ ਮੈਂ ਨਸ਼ਾਈ ਹੈ ਨਹੀਂ ਪਹਿਲੇ ਨਹੀਂ ਸੀ ਕਰਦਾ ਬਸ ਉਹਨਾਂ ਤੁਹਾਨੂੰ ਦੱਸਿਆ ਕਿ ਉਹ ਜਿਹੜੇ ਬੱਚੇ ਹੈਗੇ ਹਾਂਜੀ ਦੋ ਬੇਟੀਆਂ ਉਹ ਜਿਹੜੇ ਬੰਦੇ ਮਾਰੇ ਉਹਨਾਂ ਦੇ ਬੱਚੇ ਹੈਗੇ ਹਾਂਜੀ ਇੱਕ ਤੇਰੇ ਭਰਾ ਜਿੰਨਾ ਤੂੰ ਕਹਿ ਰਿਹਾ ਜਵੇਦ ਦਾ ਹਾਂਜੀ ਤੇ ਸਲਮਾਨ ਦੇ ਵੀ ਹੈਗੇ ਨਹੀਂ ਸਲਮਾਨ ਦੇ ਨਹੀਂ ਜਵੇਦ ਦੇ ਹੈਗੇ ਹਾਂਜੀ ਤੇ ਉਹਨਾਂ ਦੇ ਬੱਚਿਆਂ ਨੂੰ ਯਤੀਮ ਕਰਤਾ ਤੂੰ ਸਰ ਹੈ ਕੀ ਤੇ ਹੋਣੀ ਉਹਨਾਂ ਦਾ ਪਛਤਾਵਾ ਸਾਰੀ ਜ਼ਿੰਦਗੀ ਰਹੇ ਨਹੀਂ ਐਡਾ ਕਿਹੜਾ ਕੰਮ ਸੀ ਜਿਹੜਾ ਤੂੰ ਉਹਨਾਂ ਨੂੰ ਕਤਲ ਹੀ ਕਰਤਾ ਮਤਲਬ
ਠੀਕ ਹੈ ਜ਼ਖਮੀ ਕਰ ਦਿੰਦਾ ਕੋਈ ਉੱਥੋਂ ਤੂੰ ਭੱਜ ਜਾਂਦਾ ਕੁਛ ਹੋਰ ਕਰ ਲੈਂਦਾ ਉੱਥੇ ਕਤਲ ਕਰਨਾ ਜ਼ਰੂਰੀ ਹੋ ਗਿਆ ਸੀ ਤੇਰੇ ਸਰ ਜ਼ਰੂਰੀ ਤੇ ਨਹੀਂ ਸੀ ਤੁਹਾਨੂੰ ਦੱਸਿਆ ਕਿ ਬਸ ਗੁੱਸੇ ਦੇ ਵਿੱਚ ਇੱਕ ਉੱਤੋਂ ਮੈਂ ਨਸ਼ੇ ਦੀ ਹਾਲਤ 'ਚ ਸਾਂ ਉਸ ਟਾਈਮ ਕਿਹੜੇ ਟੀਕੇ ਕਿਹੜੇ ਲਾਣੇ ਪਾਊਡਰ ਦੇ ਲਾਣੇ ਪਾਊਡਰ ਦੇ ਕਿੱਥੋਂ ਲੈਣਾ ਪਾਊਡਰ ਇਧਰੋਂ ਹੀ ਲੱਭ ਜਾਂਦਾ ਹੈ ਜਿੱਥੇ ਜਗ੍ਹਾ ਜਗ੍ਹਾ ਵੇਚਦੀ ਦੁਨੀਆ ਕਿੰਨੇ ਦਾ ਮਿਲਦਾ ਪਾਊਡਰ 500,000 ਦਾ ਅੱਛਾ ਕਿੰਨੇ ਟਾਈਮ ਚੱਲਦਾ ਪਿੱਛੇ ਤੇਰੇ ਚੋਰੀ ਦਾ ਵੀ ਮੁਕਦਮਾ ਦਰਜ ਸਰ ਚੋਰੀ ਦਾ ਨੀ ਬਸ ਨਜਾਇਜ਼ ਹੀ ਪਰਚਾ ਹੋਇਆ 401 ਦਾ ਮੇਰੇ ਤੇ ਪਰਚਾ ਹੋਇਆ ਸੀ ਨਜਾਇਜ਼ ਹੀ ਹੋਇਆ ਸੀ ਕੋਈ ਕੀਤਾ ਨੀ ਸੀ ਅੱਛਾ ਹੁਣ ਤੂੰ ਦੋ ਭਰਾਵਾਂ ਨੂੰ ਕਤਲ ਕਰਤਾ ਕੀ ਸਜ਼ਾ ਹੋਣੀ ਚਾਹੀਦੀ ਹੈ ਤੇਰੇ ਬਕੋਲ ਤੇਰੀ ਕੀ ਸਜ਼ਾ ਹੋਣੀ ਚਾਹੀਦੀ ਕੀ ਸਮਝਦਾ ਕਈ ਬੱਚੇ ਯਤੀਮ ਕਰਤੇ ਜਵੇਦ ਦੇ ਉਹਦਾ ਭਰਾ ਵੀ ਮਾਰਤਾ ਸਲਮਾਨ ਕੀ ਸਜ਼ਾ ਹੋਣੀ ਚਾਹੀਦੀ ਸਜ਼ਾ ਤੇ ਜੋ ਹੈ ਮੈਨੂੰ ਹੋਣੀ ਚਾਹੀਦੀ ਸਜ਼ਾ ਮੌਤ ਦੀ ਸਜ਼ਾ ਤੇ ਹੋਣੀ ਚਾਹੀਦੀ